प्रोग्राम जुर्म अंजाम के साथ मैं हूं तारिक हफीज और इस वक्त हम पहुंचे हैं फुलरवान। ये इलाका इसलिए भी जाना जाता है कि यहां पर कुछ दिन कब 5 लोगों को कत्ल किया गया। और कत्ल क्यों किया गया, कहा यह जाता है कि पहले इन लोगों ने उनके 2 लोगों को मारा। हमारे मुआशरे में बदले की आग, इंतकाम की आग, मुख्तलिफ कार्रवाइयां और मुख्तलिफ इस किस्म की घिनौनी कार्रवाइयां, इंतकामी कार्रवाइयां देखने में आती हैं। यह फुलरवान का इलाका है और यहां पर भी इसी किस्म की कार्रवाई जो है वो देखने में नजर आई। आखिर हम ऐसा क्यों करते हैं, लोगों का क्या कहना है, आखिर वजह क्या है, क्यों मारा गया और ये जाती इंतकाम था, बदले की आग थी, था क्या? इतनी बड़ी इंतकामी कार्रवाई आखिर ऐसे तो नहीं होती, कोई ना कोई वजह तो है। मोदी पार्टी इस हवाले से क्या कहती है पहले वो जानते हैं। ये तकरीबन 13-14 साल की बात है, छोटी सी लड़ाई हुई थी गंदम की कटाई से। तो कटाई से ये बात, हमारे यानी के चंगड़ थे जो गंदम काटने वाले थे, हमारे चाचे की कनक काट रहे थे। इन्होंने बदमाशी नाल गए उन लोगों को कहा कि हमारी कनक पहले काटो। हमने कहा कि आप लोग कल आपकी काट देंगे, आज हमारी काटने दो। उन्होंने इधर आकर इधर गाँव में आकर पकड़ लिया था। शबीर मेरा मियाँ है, तो कनक दी हुई है झगड़ा अज तो 10-15 साल पहलों, तो कणक व्ढन डे हैं चंगड़, तो इन्हों जिन्हें हम साढ़े बंदे कतल किए ने, इन्होंने अपने नौकर घले ने उधरों लैके आवो चंग उस चंगड़ नू। असी साढ़े मुंडे ने बड़ी भलमानसी के नाल आख्या अज साड़ी कणक वडीज लैन दो, सुबह तुसी ले लेना। तो उन्होंने वापस आ गया, उन्हें आन के अपने बंदे नू दस्या कि साढ़े भाव कि जो अहाँ चंगड़ नहीं दिते, असी आख्या साडा काम होन डिया, साडा हो लैन दो, बाद च तुसी ले लेना। दूजा दिन उस दिहाड़ी बाद ही साडा मुंडा वापस आ गया, साडा अपना रिश्तेदार बाबे चाचे का पुत्र वह वापस आ गया। ए जी जो 2010 के साढ़े ना कि इन्हों की कोई लड़ाई नहीं सी, कूंदे बोलते स बाद ने अभी कणक काटते सर, कणक काटते हाँ तो दोपहर लगी हो 2:30 का टाइम से, ये गए ने इन बंदे बाटी गाड़ी सन, इन्ह के माश है गए सन, तो गए ने साडे बच्चों आख्या ने भी ये बंदे सानू उठा दे, बंदे असी ले जाने। उन्होंने उत्थे आख्या भी तुम कल लाया जे असी इन्होंने ट्राली से लद के लिया, तो तुम कल लिया के अपनी कणक टा लिया जी, अं ना उस दिन लावा। तो वो आ गए ने मुड़ के, उन्होंने बंदे आ गए ने, ये साडे मुंडिया ने नहीं दिते, बंदे खेचण नाल लियाए सन। बाद आ गए ने तो मझा 5-7 वो को लैके लगा हों, उस मुंडे बंदे नहीं हैं दिते, उस मुंडे इतने चौंक दे पिंड खिलार के कुटन लग पा। मेरे चाचे के बेटे को मारा, मेरे भाई ने उसे छुड़ाया जो इंजर्ड है। तो उसके बाद उन्होंने यानी कि उस वक्त उन्होंने पर्चा करवा दिया था, उसके बाद हम लोगों ने माफ़ी मांग ली उनसे, सुलह होगी। उसके बाद 12-13 साल के बाद उन्होंने फिर मेरे भाई को फैर लगाया, तीनों उन्होंने अपने भतीजे भेजे रात के टाइम 7:30 अंधेरे में। वो घर में जा रहा था और उन्होंने पीछे से हमला किया, उन्हें 6-7 फैर लगे, 5-6 टांगों में लगे, एक रीढ़ की हड्डी में लगा, वो चल नहीं रहा। 8-9 से डॉक्टरों ने जवाब दे दिया है, अब 8-9 साल से वो चार पाई पे लेटा हुआ है। इतने चौंक दे बेच आया ते वो फरमान ने फाड़ के उन्हें गलमे तो उन्हें आख्या असी दे आप बदमाश हाँ, तू बदमाश कदों कदा हो, तू सानू चंगड़ नहीं दिता, असी दे आप बदमाश हाँ। तो उन्हें साडे फाड़ के मुंडे मारन लग पिया, ये मेरा मियाँ जिहड़ा शबीर है ये परावेली दे विच ट्रैगड़ धोंदा पिया है, उन्होंने साडे किसी नौकर ने दसिया खारू नू मारन डिया पुनू, उन्हें आन के छडाउन लग पिया है, उन्हें बड़ा तरला लिया, उन्हें हाँ छड़ दे लाला चाचा छड़ दे, उन्हें छड़िया नहीं, उन्हें मोजर कढ़ के साडिया मुंडिया दो नू मोजर वहाया है, उन्हें डरे ने हाथ में चपेड़ तौली लाला सोटी लाला माड़ी मोटी डंडे सोटी की झगड़ा होया, तो छड़ा दिता लोगों ने फड़ के, तू मैं छड़ा दिता। जिहड़ा शबीर सी उत्थे बार ट्रैक्टर नहाँ डिया बार अपनी वेली, उन्होंने शबीर नू किसी नौकर ने आख्या भी ताड़ा वो कोई बंदा कुटते ने लट गए पै, उन्हें भज के वेख्या तो उन्हें आख्या तो इस्तखार नू कुटते, वो भज के पै गया, सुन मुक्की हो गई, कोई गोली नहीं चली, वो सुन मुक्की हो गई, उन्होंने मारिया, उन्होंने मार दिया सोटियां, उदा उन्हें तगड़े सन बदमाश सन, उन्होंने परचा कराता इस्तखार के प्यो का,
ਤੇ ਇਸਤਿਗਾਰ ਦਾ ਜਿਹਨੂੰ ਕੁੱਟਣ ਡਿਆ ਅਤੇ ਮੇਰਾ ਤੇ ਸ਼ਬੀਰ ਦਾ ਉਹਨਾਂ ਪਰਚਾ ਕਰਾ ਦਿੱਤਾ। ਅਸੀਂ 15-20 ਦਿਨ ਜੇਲ੍ਹ 'ਚ ਰਹਿ, ਫਿਰ ਅਸੀਂ ਜ਼ਮਾਨਤ ਕਰਾਈ ਚਾਰੇ ਬੰਦੇ, ਅਤੇ ਉਹ ਪੁੱਤਰ ਹੀ ਉਹ ਅਤੇ ਦੋ ਹੀ ਅਸੀਂ ਜ਼ਮਾਨਤ ਕਰਾ ਕੇ ਆ ਗਿਆ। ਸਾਡੇ ਚਾਰ, ਮੇਰਾ ਸ਼ਬੀਰ ਮੀਆਂ ਅਤੇ ਉਹਦਾ ਮਾਮੂ ਮੇਰਾ, ਦੋਵੇਂ ਪਿਓ ਪੁੱਤਰ ਇਹ ਅਤੇ ਦੋਵੇਂ ਪਿਓ ਪੁੱਤਰ ਛਡਾਉਣ ਵਾਲਾ ਜਿਹੜਾ ਸੀ ਉਹਨੂੰ, ਉਹ 3 ਮਹੀਨੇ ਜੇਲ੍ਹ ਦੇ ਵਿੱਚ ਰਹੇ ਨੇ। ਭੌਂਕ ਜੇਲ੍ਹ ਦੇ ਵਿੱਚੋਂ ਲੋਕਾਂ ਭੈਣਾਂ ਭਰਾਵਾਂ ਆਖਿਆ ਵੇਖਿਆ ਅਤੇ ਜੇਲ੍ਹ ਦੇ ਵਿੱਚੋਂ ਆਏ ਨੇ ਛੁੱਟ ਕੇ, ਅਤੇ ਸੁਲ੍ਹਾ ਹੋਈ ਹੈ ਅਤੇ ਘਰ ਉਹਨਾਂ ਦੇ ਜਾ ਕੇ, ਇਹ ਜਿਹੜੇ ਸਾਡੇ ਦੋ ਬੰਦੇ ਹਨ ਛੋਟੇ, ਵੱਡੇ ਬਾਪ ਛੱਡ ਕੇ ਉਹਨਾਂ ਨੇ ਜਾ ਕੇ ਛੋਟਿਆਂ ਦੀ ਮਿਹਨਤ ਕਰਕੇ ਲਿਜਾ ਕੇ ਸਾਫਾ ਪੈਰਾਂ ਦੇ ਲਾ ਕੇ ਰੱਖਿਆ ਹੈ। ਸਾਨੂੰ ਚਾਚਾ ਜੀ ਜੇ ਸਾਡੇ ਤੋਂ ਗਲਤੀ ਹੋ ਗਈ ਤਾਂ ਇਹਨੂੰ ਵੱਧ ਵੱਜ ਗਈਆਂ ਨੇ ਚਪੇੜਾਂ, ਸਾਨੂੰ ਡੰਡਾ ਸੋਟਾ ਵੱਜ ਗਿਆ, ਸਾਨੂੰ ਮਾਫ਼ ਕਰ ਦੇ। 10-12 ਸਾਲ ਨਿਕਲ ਗਏ ਨੇ, ਉਸ ਤੋਂ ਬਾਅਦ 'ਚ ਕੋਈ ਗੱਲਬਾਤ ਨਹੀਂ ਹੋਈ। ਇਨ ਲੋਕੋਂ ਨੇ ਹਮਾਰੇ ਸਾਥ ਬਹੁਤ ਜ਼ਿਆਦਾ ਜ਼ੁਲਮ ਕੀਆ ਹੈ। ਦੋ ਮੇਰੇ ਭਾਈਓਂ ਔਰ ਦੋ ਭਤੀਜੋਂ ਕੋ ਇੱਕ ਕਜ਼ਨ ਕੋ ਕਤਲ ਕਰ ਦਿਆ, ਉਨਕੇ ਛੋਟੇ ਛੋਟੇ ਬੱਚੇ, ਉਨਕਾ ਗੁਜ਼ਾਰਾ ਬਹੁਤ ਮੁਸ਼ਕਲ ਸੇ ਹੋ ਰਹਾ ਹੈ। ਇੱਕ ਮੇਰੇ ਪਹਿਲੇ ਭਾਈ ਥਾ, ਉਸਕੀ ਰੀੜ ਕੀ ਹੱਡੀ ਮੇਂ ਗੋਲੀ ਲਗੀ, ਵੋ ਵੀ 4 ਪਈ ਪਰ ਹੈ 8-9 ਸਾਲ ਸੇ। ਮੇਰੇ ਨਾਂ ਸ਼ਬੀਰ ਸੀ, ਕਣਕ ਤੋਂ ਲੜਾਈ ਹੋਈ, ਸਾਡੇ ਬੰਦੇ ਨੇ ਛੁਡਾਇਆ ਸੀ, ਮੈਂ ਫਿਰ ਇੱਥੇ ਛੁਡਾਉਣ ਲੱਗਾ ਅਤੇ ਉਹ ਹੱਥੋਂ ਪਾਈ ਇਹੀ ਹੋ ਗਿਆ। ਸਾਡੀ ਸੁਲ੍ਹਾ ਹੋ ਗਈ, ਸੁਲ੍ਹਾ ਹੋ ਗਈ ਅਤੇ ਪੌਂ ਕੇ ਅਸੀਂ ਉੱਧਰੋਂ ਦੀ ਸੁਲ੍ਹਾ ਹੋ ਗਈ। ਫਿਰ 8 ਸਾਲਾਂ ਪਿੱਛੋਂ, ਫਿਰ 15 ਸਾਲਾਂ ਪਿੱਛੋਂ ਉਹਨਾਂ ਫਿਰ ਮੈਨੂੰ, ਮੈਂ ਲਗਾ ਜਾਣ ਡਿਆ ਹਵੇਲੀ 'ਚੋਂ ਘਰ ਜਾਣ ਡਿਆ, ਫਿਰ ਉਹਨਾਂ ਮੈਨੂੰ ਫਾਇਰ ਮਾਰ ਦਿੱਤੇ। ਇੱਕ ਮੈਨੂੰ ਲੱਤਾਂ 'ਚ 5-4 ਵੱਜੇ ਕਿ ਮੇਰੀ ਇੱਥੇ ਕਾਂਡ 'ਚ ਲੋ ਵੱਜੇ, ਉਹਨਾਂ ਮੈਂ ਮੰਜੀ 'ਤੇ ਪਿਆ, ਉੱਠਿਆ ਨਹੀਂ ਮੈਥੋਂ ਜਾਂਦਾ। ਭੌਂ ਗਏ ਮੇਰੇ ਭਰਾ ਜਾਂਦੇ ਹਾਂ ਪੱਠੇ ਲੈਣ, ਉਹ ਫਿਆਜ ਜਿਹੜਾ ਤਾਂ ਮਰ ਗਿਆ ਨਾ ਉਦੋਂ ਪਹਿਲਾਂ ਹੀ ਨਾਲ, ਮੈਥੋਂ ਬਾਅਦ ਫਿਆਜ ਮਰ ਗਿਆ। ਭੌਂ ਗਏ ਫਿਰ ਨਾਲ ਇਹਦਾ ਅਸੀਂ, ਮੈਂ ਜਾਣਦੇ ਭਰਾ ਮੇਰੇ ਪੱਠੇ ਲੈਣ ਡਿੱਗ ਜਾ ਗਿਆ 5 ਵਜੇ, ਹਨੇਰੇ ਹੋਏ ਗਏ। ਇੱਕ ਮੇਰਾ ਪੁੱਤਰ ਸੀ 10ਵੀਂ 'ਚ ਪਾਸ ਹੋਇਆ ਸੀ ਤਨਵੀਰ, ਅਤੇ ਉਹਨੂੰ ਪੰਜਿਆਂ ਨੂੰ, ਇੱਕ ਮੇਰਾ, ਦੋ ਮੇਰੇ ਭਰਾ ਹਾਂ, ਇੱਕ ਮੇਰੇ ਭਰਾ ਦਾ ਪੁੱਤਰ ਸੀ, ਇੱਕ ਮੇਰੇ ਚਾਚੇ ਦਾ ਪੁੱਤਰ ਸੀ। ਅਤੇ ਉਹਨਾਂ ਨੂੰ ਦੱਸਿਆ ਪੁੱਛਿਆ, ਉਹਨਾਂ ਨੂੰ ਫਾਇਰਿੰਗ ਬੜੀ, ਉਹਨਾਂ ਨੇ ਬੜੀ ਗੋਲੀ ਮਾਰੀ, ਉਹਨੂੰ ਮੂੰਹ ਉਹਨਾਂ ਨੂੰ ਵੇਖਿਆ ਗਿਆ, ਇੰਨੀ ਫਾਇਰਿੰਗ ਕੀਤੀ। ਹਾਂਜੀ, ਜਦੋਂ ਤੋਂ ਲੜਾਈ ਸ਼ੁਰੂ ਹੋਈ ਹੈ, ਪਹਿਲਾਂ ਉਹਨਾਂ ਮੇਰੇ ਭਾਈਆਂ ਨੂੰ ਮਾਰੀਆਂ ਨੇ ਗੋਲੀਆਂ, ਉਹਨੂੰ ਉਹਨਾਂ ਨੇ ਮੰਜੀ 'ਤੇ ਪਾਇਆ, ਫਿਰ ਸਾਡੇ ਚਾਚੇ ਦਾ ਪੁੱਤਰ ਸੀ ਹੋਇਆ ਫਿਆਜ, ਉਹ ਵੀ ਕਤਲ ਹੋਇਆ ਸੀ। ਫਿਰ ਉਹਨਾਂ ਨੇ ਮਤਲਬ ਇੰਨੇ ਚਿਰ ਬਾਅਦ, ਮਤਲਬ 10 ਸਾਲਾਂ ਪਿੱਛੋਂ, ਉਹਨਾਂ ਨੇ ਮਤਲਬ ਸਾਡੇ 5 ਮੁੰਡੇ ਮਾਰ ਦਿੱਤੇ। ਇੱਕ ਮੇਰਾ ਵੱਡਾ ਭਾਈਆ ਸੀ, ਇੱਕ ਛੋਟਾ ਸੀ, ਫਿਰ ਦੋ, ਇੱਕ ਮੇਰਾ ਭਤੀਜਾ ਸੀ, ਇੱਕ ਚਾਚੇ ਦਾ ਪੁੱਤਰ ਸੀ ਅਤੇ ਇੱਕ ਮੇਰਾ ਪੁੱਤਰ ਸੀ। ਸੁਬਹਾ ਸੁਬਹਾ ਆਏ ਨੇ ਅਤੇ ਡੰਗਰ ਚੋ ਕੇ ਅਤੇ ਉਸੇ ਵਕਤ ਪੱਠੇ ਲੈਣ ਚਲੇ ਗਏ। ਪੱਠੇ ਲੈਣ ਗਏ ਨੇ, ਥੋੜ੍ਹਾ 10 ਕੁ ਮਿੰਟ ਹੋਏ ਨੇ, ਫਾਇਰਿੰਗ ਸ਼ੁਰੂ ਹੋ ਗਈ। ਉਸ ਤੋਂ ਬਾਅਦ ਮੈਂ ਫਟਾਫਟ ਉੱਠ ਕੇ ਅਤੇ ਮੇਰਾ ਦਿਓਰ ਇੱਕ, ਅਸੀਂ ਚਲੇ ਗਏ, ਮਗਰ ਉਹ ਡਾਲੇ ਅਤੇ ਕਾਰ 'ਤੇ ਬਹਿ ਕੇ ਵਾਪਸ ਹੋ ਗਏ ਨੇ। ਜਾਂਦਿਆਂ ਨੂੰ ਸਾਡੇ ਖਤਮ ਹੋ ਗਏ ਨੇ, 5 ਸਾਡੇ ਕਤਲ ਕਰਤੇ ਨੇ। ਸਹੀ, ਠੀਕ ਠਾਕ ਘਰੋਂ ਪੱਠੇ ਲੈਣ ਗਏ ਸੀ ਮੱਝਾਂ ਵਾਸਤੇ ਪਾਉਣ ਲਈ, ਅਤੇ ਉੱਥੇ ਹੀ ਥੋੜ੍ਹੀ ਦੇਰ ਹੀ ਹੋਈ ਗਏ, ਹਾਲੇ ਗਏ ਨਹੀਂ, ਅਤੇ ਉਹਨਾਂ ਨੇ ਫਾਇਰਿੰਗ ਕੀਤੀ ਬਹੁਤ ਬੁਰੀ ਤਰ੍ਹਾਂ, ਉਹਨਾਂ ਨੇ ਬਹੁਤ ਜ਼ਖਮੀ ਹਾਲਤ 'ਚ, ਉਹਨਾਂ ਨੇ ਬਹੁਤ ਜ਼ਿਆਦਾ ਗੋਲੀਆਂ ਮਾਰੀਆਂ, ਬਹੁਤ ਜ਼ੁਲਮ ਤਰ੍ਹਾਂ ਉਹਨਾਂ ਨੇ ਕਤਲ ਕਰ ਦਿੱਤੇ। ਪੱਟੇ ਵੱਟਣ ਗਿਆ ਮਾਰਤਾ ਨੇ, ਮੇਰਾ 7 ਬੱਚਿਆਂ ਨੇ, 5 ਮੇਰੇ ਪੁੱਤਰ, 2 ਮੇਰੀਆਂ ਧੀਆਂ, ਕਮਾਉਣ ਵਾਲਾ ਹੀ ਉਹ, ਕਮਾਉਣ ਵਾਲਾ ਹੀ ਸਿੱਧੇ ਸਾਰੇ, ਨਾ ਪੱਟਿਆਂ ਦਾ ਵਾਲ, ਉਹਨਾਂ ਨੂੰ ਕੋਈ ਗੋਲੀ ਚਲਾਉਣ ਦਾ ਵਾਲ, ਨਾ ਕੋਈ ਗੱਡੀ ਚਲਾਉਣ ਦਾ ਵਾਲ। ਉਸਕਾ ਮੁਕੱਦਮਾ ਹਮਨੇ ਕਰਵਾਇਆ, ਉਸਕਾ ਮੁਕੱਦਮਾ ਕਰਵਾਇਆ, ਉਸਕੇ ਬਾਅਦ ਮੇਰੇ ਚਾਚੇ ਕਾ ਬੇਟਾ ਫਿਆਜ਼ ਉਸਕੀ ਪੈਰਵੀ ਕੇ ਲੀਏ ਜਾ ਰਹਾ ਥਾ, ਉਹਨਾਂ ਨੇ ਫਿਰ ਉਸੇ ਜਾਨ ਸੇ ਮਾਰ ਦਿਆ। ਯੇ 2-3 ਸਾਲ ਬਾਅਦ ਕੇ ਬਾਅਦ ਆਗੇ ਹਮ, ਤੋ ਉਸ ਵਕਤ ਕੇ ਬਾਅਦ 7-8 ਸਾਲ ਹਮ ਲੋਗੋਂ ਨੇ ਸਫ਼ਰ ਕੀਆ, ਸਬਰ ਕਰਕੇ ਬੈਠੇ ਰਹੇ, ਹਮੇਂ ਧਮਕੀਆਂ ਲਗਾ ਰਹੇ ਥੇ, ਹਮ ਆਪਕੋ ਫਿਰ ਮਾਰ ਦੇਂਗੇ, ਹਮ ਐਸਾ ਕਰੇਂਗੇ, ਆਪ ਹਮਾਰੇ ਸਾਥ ਸੁਲ੍ਹਾ ਕਰ ਲੇ, ਵਰਨਾ ਹਮ ਐਸਾ ਕਰੇਂਗੇ, ਆਪਕੋ ਗੋਲੀਆਂ ਮਾਰੇਂਗੇ। ਫਿਰ ਪਿੰਡ ਨੇ ਪੈ ਕੇ ਅਤੇ ਸਾਡੀ ਸੁਲ੍ਹਾ ਕਰਾ ਦਿੱਤੀ, ਉਹਨਾਂ ਦੇ ਡੇਰੇ 'ਤੇ ਜਾ ਕੇ ਜਿਨ੍ਹਾਂ ਮੁੰਡਿਆਂ ਨੇ ਹੱਥੋਂ ਪਾਈ ਹੋਏ, ਉਹਨਾਂ ਨੇ ਜਾ ਕੇ ਇਸਤਖਾਰ ਨੇ ਅਤੇ ਸ਼ਬੀਰ ਨੇ ਉਸ ਮੁੰਡੇ ਦੇ ਉਹਨਾਂ ਪੈਰ ਫੜ ਲਿਆ, ਜਾ ਕੇ ਦੁਨੀਆ ਵਹਿੰਦੀ ਸੀ ਪਈ,
ਉਹਨਾਂ ਨੇ ਆ ਚਾਚਾ ਸਾਨੂੰ ਮਾਫ਼ੀ ਦੇ ਦੇ ਜੇ ਸਾਥੋਂ ਗਲਤੀ ਹੋ। ਆਹ ਗੱਲ ਹੋ ਕੇ ਅਤੇ ਭੌਂ ਕੇ ਸੁਲਾਹ ਹੋ ਗਈ। ਉਹ ਅਸੀਂ ਫਿਰ 10 ਸਾਲ ਅਸੀਂ ਫਿਰ ਚੁੱਪ ਕਰ ਸੁਲਾਹ ਹੋਈ। ਉਹ ਵੀ ਲੱਗੇ ਫਿਰਨ, ਅਸੀਂ ਵੀ ਲੱਗੇ ਫਿਰੀ। ਬਾਅਦ ਵਿੱਚ ਉਹਨਾਂ ਉਹ ਮੁੰਡੇ ਹੋਏ ਤਿਆਰ, ਉਦੋਂ ਜਿਹੜੀ ਛੋਟੇ ਸਨ, 11 ਸਾਲੀ ਬਾਅਦ ਉਹਨਾਂ ਨੇ ਸ਼ਬੀਰ ਦੇ ਰਾਜ ਬਹਿ ਗਏ। ਸਾਡੀ ਬਾਹਰ ਰਿਹਾਇਸ਼ ਸੀ ਦੂਰ, ਉੱਥੇ ਸ਼ਬੀਰ ਦੇ ਰਾਜ ਬਹਿ ਗਏ ਅਤੇ ਤਿੰਨਾਂ ਨੇ ਲੱਭੇ ਨੇ ਅਤੇ ਜਾ ਅਲੀ ਰਜਾ ਉਹਨਾਂ ਨੇ ਤਿੰਨਾਂ ਨੇ ਅਤੇ ਇੱਕ ਰਾਮਤ ਅਤੇ ਉਹਨਾਂ ਤਿੰਨਾਂ ਨੇ ਉਹਦੇ ਰਾਜ ਬਹਿ ਕੇ ਸ਼ਾਮਾਂ ਤੋਂ ਬਾਅਦ ਉੱਧਰੋਂ ਜਾ ਰਿਹਾ ਸੀ ਘਰ। ਉਹਨਾਂ ਨੂੰ ਫੈਰ ਮਾਰ ਦਿੱਤੇ। ਮੁਦਈ ਪਾਰਟੀ ਕਾ ਇਲਜ਼ਾਮ ਹੈ ਕਿ ਇਨ ਲੋਗੋਂ ਨੇ ਪਹਿਲੇ ਦੋ ਲੋਗੋਂ ਕੋ ਕਤਲ ਕੀਆ ਔਰ ਉਹਨਾਂ ਨੇ ਇੰਤਕਾਮੀ ਕਾਰਵਾਈ ਕੀ। ਸ਼ੁਰੂ ਤੋਂ ਲੜਾਈ ਹੋਈ, ਬੱਚੇ ਬੱਚੇ ਬਾਹਰ ਲੜ ਪਏ ਡੰਗਰਾਂ ਮਗਰ, ਮੇਰੇ ਬੱਚੇ ਨੂੰ ਉਹਨਾਂ ਦੇ ਬੱਚੇ ਨੂੰ ਗੋਲੀ। ਜਦੋਂ ਇਹਨਾਂ ਨੂੰ ਗੋਲੀ ਲੱਗੀ ਨਾ, ਅਸੀਂ ਇੱਥੇ ਖਲੋਤੇ ਹਾਂ, ਇੱਥੇ ਖਲੋਤੇ ਹਾਂ ਅਤੇ ਆਂਦੀ ਮੈਨੂੰ ਗੋਲੀ ਲੱਗ ਗਈ।